ਸੀਰੀਜ਼ ਅੱਜ 8ਵੇਂ ਐਪੀਸੋਡ 'ਚ ਅਸੀਂ ਜ਼ਬੂਰ 79 ਤੇ ਗੌਰ ਕਰਾਂਗੇ ਐਂਡ ਮੈਂ ਤੁਹਾਡੇ ਸਾਰਿਆਂ ਦਾ ਸ਼ੁਕਰ ਕਰਦੀ ਹਾਂ ਜੋ ਤੁਸੀਂ ਸਮੇਂ ਕੱਢ ਕੇ ਸਾਡੇ ਐਪੀਸੋਡਸ ਨੂੰ ਦੇਖਦੇ ਸਾਡੇ ਨਾਲ ਇੰਗੇਜ ਕਰਦੇ ਹਾਂ ਅਸੀਂ ਤੁਹਾਨੂੰ ਇਨਵਾਈਟ ਕਰਦੇ ਕਿ ਤੁਸੀਂ ਆਪਣੇ ਸਵਾਲ ਆਪਣੇ ਕਮੈਂਟਰੀ ਸਾਡੇ ਨਾਲ ਸ਼ੇਅਰ ਕਰੋ ਕਮੈਂਟ ਬਾਕਸ ਦੇ ਵਿੱਚ ਸਾਡੇ ਵਿੱਚ ਅੱਜ ਆਂਟੀ ਸਿੰਬਲ ਤਾਂ ਅੰਕਲ ਜੋਸ਼ੂਆ ਸਕ੍ਰਿਪਚਰ ਪੜ੍ਹਨਗੇ ਤਾਂ ਪਾਸਟਰ ਏਰਿਕ ਇਹਨਾਂ 'ਤੇ ਰਿਫਲੈਕਸ਼ਨ ਦੇਣਗੇ ਇਸ ਤੋਂ ਪਹਿਲਾਂ ਕਿ ਅਸੀਂ ਅੱਜ ਦੀ ਸਕ੍ਰਿਪਚਰ ਰੀਡਿੰਗ ਵਿੱਚ ਚੱਲੀਏ ਮੈਂ ਦਰਖਾਸਤ ਕਰਾਂਗੀ ਕਿ ਅੰਕਲ ਜੋਸ਼ੂਆ ਸਾਨੂੰ ਦੁਆ ਵਿੱਚ ਲੈ ਕੇ ਜਾਣ खुदावंद हम तेरा शुक्र करते हैं दिन भर की हिफाजत निगरबानी के लिए जो तूने हम सबको संभाल के रखा। खास तौर पर खुदावंद इस समय के लिए तेरा शुक्र करते हैं जो तूने हमारी जिंदगी में हम दिया ताकि हम तेरे खादम के जरिए से आज का जो जबूर है जबूरों दी पोथी दे विचों खुदावंद 79 उस दे विचों वो जो कुछ भी सानू सिखाउंदे ने अज खुदावंद उस दे उत्ते तेरी आशीष ते बरकत होवे सुनन ते सुनाउण वालेयां दे बिना ओ खुदावंद उहनां नूं वी बरकत दे तेरे बेटे के सुनासरी दे जलाली ते पवित्र लहू च मंगदे हां आमीन आमीन। थैंक यू अंकल जोशुआ आओ हुण असीं स्क्रिप्चर रीडिंग विच चलांगे आंटी सिंबल तां अंकल जोशुआ दे नाल। जबूर 79। आए खुदा कौमें तेरी मिरास में घुस आई हैं, उन्होंने तेरी मुकद्दस हैकल को नापाक किया है, उन्होंने यरूशलेम को खंडर बना दिया है। उन्होंने तेरे सेवकां दियां लोथां आकाश दे पंछियां नूं अते तेरे संतां दा मांस धरती दे दरिंदियां नूं खाण लई दित्ता। उन्होंने उनका खून यरूशलेम के गिर्द पानी की तरह बहाया और कोई उनको दफन करने वाला ना था। असी अपने गुआंडियां लई निंदिया अते अपने आले दुआले दियां लई मखौल ते हासा बने हुए हां। आए खुदावन कब तक, क्या तू हमेशा के लिए नाराज रहेगा, क्या तेरी गैरत आग की तरह भड़कती रहेगी। अपना कहर उन्हां कौमां उते बहा दे जेड़ियां तेनूं नहीं जानदियां अते उन्हां पातशाहियां उते जेड़ियां तेरे नाम नूं नहीं पुकारदियां। क्योंकि उन्होंने याकूब को खा लिया और उसके मस्कन को उजाड़ दिया है। ਸਾਡੇ ਪਿਓ ਦਾਦਿਆਂ ਦੀਆਂ ਬਦੀਆਂ ਨੂੰ ਸਾਡੇ ਵਿਰੁੱਧ ਚੇਤੇ ਨਾ ਕਰ, ਤੇਰੀਆਂ ਰਹਿਮਤਾਂ ਸਾਡੇ ਉੱਤੇ ਛੇਤੀ ਆ ਜਾਣ ਕਿਉਂਕਿ ਅਸੀਂ ਬਹੁਤ ਅਧੀਨ ਹੋ ਗਏ ਹਾਂ। ਆਏ ਹਮਾਰੇ ਨਜਾਤ ਦੇਣ ਵਾਲੇ ਖੁਦਾ, ਆਪਣੇ ਨਾਮ ਕੇ ਜਲਾਲ ਕੀ ਖਾਤਰ ਹਮਾਰੀ ਮਦਦ ਕਰ, ਆਪਣੇ ਨਾਮ ਕੀ ਖਾਤਰ ਹਮਕੋ ਛੁੜਾ ਔਰ ਹਮਾਰੇ ਗੁਨਾਹੋਂ ਕਾ ਕਫਾਰਾ ਦੇ। ਕੌਮਾਂ ਕਾਹਨੂੰ ਆਖਣ ਭਈ ਉਹਨਾਂ ਦਾ ਪਰਮੇਸ਼ੁਰ ਹੈ ਕਿੱਥੇ, ਤੇਰੇ ਟਹਿਲੂਆਂ ਦੇ ਵਗਾਏ ਹੋਏ ਲਹੂ ਦਾ ਬਦਲਾ ਸਾਡੀਆਂ ਅੱਖਾਂ ਦੇ ਸਾਹਮਣੇ ਕੌਮਾਂ ਵਿੱਚ ਜਾਣਿਆ ਜਾਵੇ। ਕੈਦੀ ਕੀ ਆ ਤੇਰੇ ਹਜ਼ੂਰ ਤੱਕ ਪਹੁੰਚੇ, ਆਪਣੀ ਬੜੀ ਕੁਦਰਤ ਸੇ ਮਰਨੇ ਵਾਲੋਂ ਕੋ ਬਚਾ ਲੇ ਅਤੇ ਸਾਡੇ ਗੁਆਂਢੀਆਂ ਨੂੰ ਜਿਨ੍ਹਾਂ ਨੇ ਤੇਰੀ ਨਿੰਦਿਆ ਕੀਤੀ ਹੈ। हे प्रभु उना दी निंदिया सत गुणी उना दे पल्ले पा। तब हम जो तेरे लोग और तेरी चरागाह की भेड़े हैं हमेशा तेरी शुक्रगुजारी करेंगे, हम पुश्त दर पुश्त तेरी सताइश करेंगे। खुदावंद के पाक कलाम के पढ़े और सुने जाने पर उसकी बरकत हो, आमीन। Amen. Thank you, Scripture Replay. I'll want to see Kalam the Reflection, the Interpretation with Jawangi, Pastor Eric Sarwardena. ਮਸੀਹ ਯਸੂ ਦੇ ਕਾਦਰ ਸਜਲਾਲੀ ਨਾਲ ਚ ਸਾਰੇ ਸੁਣਨ ਵਾਲਿਆਂ ਨੂੰ ਔਰ ਸਾਰੇ ਵੇਖਣ ਵਾਲਿਆਂ ਨੂੰ ਯਸੂ ਮਸੀਹ ਦੀ ਸਲਾਮਤੀ ਪਹੁੰਚੇ। ਔਰ ਅੱਜ ਅਸੀਂ ਫਿਰ ਖੁਦਾ ਦਾ ਸ਼ੁਕਰ ਅਦਾ ਕਰਨੇ ਆ ਕਿ ਅੱਜ ਦੀ ਸ਼ਾਮ ਇੱਥੋਂ ਸਦਰਨ ਕੈਲੀਫੋਰਨੀਆ ਤੋਂ ਤਹਲੀਮ ਸਕੂਲ ਆਫ ਚਰਚ ਮਿਊਜ਼ਿਕ ਐਂਡ ਵਰਸ਼ਿਪ ਔਰ ਆਰਟੀਸ਼ੀਆ ਸਿਟੀ ਚਰਚ ਦੇ ਕੰਬੀਨੇਸ਼ਨ ਔਰ ਮਿਨਿਸਟਰੀ ਪਾਰਟਨਰਸ਼ਿਪ ਦੇ ਨਾਲ ਅਸੀਂ ਜ਼ਬੂਰ ਨੰਬਰ 69 ਜਾਂ 79 ਜਿਹੜਾ ਕਿ ਆਸਫ ਦਾ ਜ਼ਬੂਰ ਹੈ ਅੱਜ ਅਸੀਂ ਉਹਦੇ 'ਤੇ ਗੱਲ ਕਰਾਂਗੇ। ਜਿਵੇਂ ਅਸੀਂ ਪੂਰਾ ਸਾਡੀ ਸੀਰੀਜ਼ ਚੱਲ ਰਹੀ ਹੈ ਜਿਹਦੇ ਵਿੱਚ ਅਸਾਂ ਪਹਿਲੀ ਸੀਰੀਜ਼ ਦੇ ਵਿੱਚ ਆਸਫ ਦੇ ਜ਼ਬੂਰ ਜਿਹੜੇ ਨੇ ਸੋਰੀ ਬਨੀ ਕੋਰਾ ਦੇ ਜ਼ਬੂਰ ਜਿਹੜੇ ਨੇ ਅਸਾਂ ਉਹਨੂੰ ਖਤਮ ਕੀਤਾ ਵੇ ਔਰ ਹੁਣ ਅਸੀਂ ਆਸਫ ਦੇ ਜ਼ਬੂਰ ਜਿਹੜਾ ਕਿ 12 ਜ਼ਬੂਰਾਂ ਦਾ ਸੈੱਟ ਹੈ
ਅਸੀਂ ਉਹਨੂੰ ਖਤਮ ਕਰ ਰਹੇ ਹਾਂ ਔਰ ਖੁਦਾ ਨੇ ਚਾਹਿਆ ਤੇ ਅਗਲੇ ਦੋ ਦਿਨਾਂ ਦੇ ਵਿੱਚ ਜਿਹੜਾ ਅਸੀਂ ਮੰਡੇ ਤੋਂ ਬਾਅਦ ਆਵਾਂਗੇ ਅਸੀਂ ਇਸ ਹਫ਼ਤੇ ਜਿਹੜੀ ਉਹਨੂੰ ਅਸੀਂ ਸੀਰੀਜ਼ ਨੂੰ ਅਸੀਂ ਵਾਈਂਡ ਅਪ ਕਰਾਂਗੇ ਔਰ ਫਿਰ ਅਸੀਂ ਇੱਕ ਨਵੀਂ ਸੀਰੀਜ਼ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਜਿਹੜੀ ਖਾਸ ਤੌਰ ਤੇ ਲੈਂਟ ਦੇ ਵਿੱਚ ਅਸੀਂ ਵੇਖਾਂਗੇ ਕਿ ਕਿਵੇਂ ਅਸੀਂ ਲੈਂਟ ਸੀਜ਼ਨ ਦੇ ਵਿੱਚ ਅਸੀਂ ਖੁਦਾ ਦੇ ਕਲਾਮ ਦੇ ਕਿਹੜੇ ਹਿੱਸਿਆਂ ਤੇ ਅਸੀਂ ਆਪਣੇ ਰਾਮਾਇਣ ਹਾਸਲ ਕਰ ਸਕਦੇ ਹਾਂ ਸੋ ਆਈਏ ਅੱਜ ਜ਼ਬੂਰ ਨੰਬਰ 69 ਜਿਵੇਂ ਤੁਹਾਡੇ ਸਾਹਮਣੇ ਪੜਿਆ ਗਿਆ ਵੇ ਇਹ ਵੀ ਆਸਫ ਦਾ ਜ਼ਬੂਰ ਹੈ ਔਰ ਅਸੀਂ ਜਿਵੇਂ ਬਾਰ ਬਾਰ ਜ਼ਿਕਰ ਕਰਨੇ ਆ ਕਿ ਆਸਫ ਦੇ ਜ਼ਬੂਰ ਆਸਫ ਕੌਣ ਸੀ ਆਸਫ ਦਾ ਜਿਹੜਾ ਘਰਾਨਾ ਸੀ ਉਹ ਦਾਊਦ ਦਾ ਔਰ ਸੁਲੇਮਾਨ ਦਾ ਕੰਟੈਂਪਰਰੀ ਸੀ ਯਾਨੀ ਜਦੋਂ ਅਸੀਂ ਦੂਸਰਾ ਆਪਣਾ ਪੜ੍ਹਦੇ ਹਾਂ ਇਤਿਹਾਸ ਜਾਂ ਸੈਕਿੰਡ ਕ੍ਰੋਨੀਕਲਸ ਉਹਦਾ 35 ਬਾਬ ਤੇ ਉਹਦੀ 15ਵੀਂ ਆਇਤ ਜਦੋਂ ਅਸੀਂ ਪੜ੍ਹਦੇ ਹਾਂ ਤੇ ਉੱਥੇ ਲਿਖਿਆ ਵੇ ਕਿ ਆਸਫ ਯਾਨੀ ਜਿਹੜਾ ਦਾਊਦ ਔਰ ਸੁਲੇਮਾਨ ਦੇ ਦੌਰ ਦੇ ਵਿੱਚ ਜਿਹੜਾ ਕਿ ਪਹਿਲੀ ਜਨਰੇਸ਼ਨ ਉਹਦੀ ਸਾਹਮਣੇ ਆਉਂਦੀ ਹੈ ਲਾਵੀਆਂ ਦੇ ਘਰਾਨੇ ਦੇ ਵਿੱਚੋਂ ਜਿਹਨਾਂ ਦੇ ਕੋਲ ਤਿੰਨ ਮਿਨਿਸਟਰੀਆਂ ਹਨ ਉਹਨਾਂ ਨੂੰ ਮੈਂ 3S ਦਾ ਨਾਂ ਦਿੱਤਾ ਵੇ ਦੇਵਰ ਸਿੰਗਰ ਦੇਵਰ ਸੀਅਰਸ ਐਂਡ ਦੇਵਰ ਸਕ੍ਰਾਈਬਸ ਸੋ ਮਿਊਜ਼ੀਸ਼ੀਅਨ ਸਨ ਆਰਟਿਸਟ ਸਨ ਪ੍ਰੋਫੈਟਿਕ ਮਿਨਿਸਟਰੀ ਉਹਨਾਂ ਦੇ ਕੋਲ ਸੀ ਐਂਡ ਦੇਵਰ ਆਲਸੋ ਇਨ ਅ ਬਿਊਰੋਕ੍ਰੇਸੀ ਕਿ ਜਿਹੜੇ ਬਾਦਸ਼ਾਹਾਂ ਦੇ ਦਰਬਾਰ ਦੇ ਵਿੱਚ ਕੋਰਟ ਦੇ ਵਿੱਚ ਕੰਮ ਕਰਦੇ ਹਨ ਸਾਰੇ ਬਾਦਸ਼ਾਹਾਂ ਦਾ ਰਿਕਾਰਡ ਰੱਖਣ ਵਾਸਤੇ ਸੋ ਦੇਵਰ ਦੇ ਹੈਵ ਅ ਥਰੀ ਫੋਲਡ ਮਿਨਿਸਟਰੀ ਲੇਕਿਨ ਹੈਕਲ ਦੇ ਵਿੱਚ ਉਹਨਾਂ ਜਿਹੜੀ ਪ੍ਰੋਮੀਨੈਂਟ ਮਿਨਿਸਟਰੀ ਸੀ ਜਿਹੜੀ ਉਹ ਸੀ ਉਹਨਾਂ ਦੀ ਬਤੌਰ ਲਾਵੀ ਹੁੰਦੇ ਆ ਜਿਹੜੀ ਉਹਨਾਂ ਦੀ ਆਰਟਿਸਟਿਕ ਮਿਨਿਸਟਰੀ ਸੀ ਗਾਣ ਵਜਾਉਣ ਦੀ ਗੀਤ ਲਿਖਣ ਦੀ ਔਰ ਉਹਨੂੰ ਕੰਪੋਜ਼ ਕਰਨ ਦੀ ਔਰ ਲਿਟਰਜੀਕਲ ਆਰਡਰ ਨੂੰ ਅੱਗੇ ਲੀਡ ਕਰਨ ਦੀ ਦੈਟ ਵਾਸ ਦ ਪ੍ਰਾਇਮਰੀ ਮਿਨਿਸਟਰੀ ਸੋ ਇਹ ਜਿਹੜਾ ਆਸਫ ਹੈ ਜਦੋਂ ਅਸੀਂ ਇਹ ਜ਼ਬੂਰ ਨੂੰ ਪੜ੍ਹਦੇ ਹਾਂ ਮੇਰੇ ਜੀਜੋ ਤੇ ਇਹ ਜ਼ਬੂਰ ਦਾ ਜਿਹੜਾ ਮੇਜਰ ਥੀਮ ਹੈ ਉਹ ਵੇ ਕਿ ਪਰਸੀਕਿਊਟਿਡ ਜਿਹੜੀ ਕਮਿਊਨਿਟੀ ਹੈ ਯਹੂਦੀਆਂ ਦੀ ਯਾਨੀ ਪਰਸੀਕਿਊਸ਼ਨ ਉਹਨਾਂ ਤੇ ਆਈ ਹੈ ਉਂਝ ਤੇ ਉਹਨਾਂ ਤੇ ਪਰਸੀਕਿਊਸ਼ਨ ਆਉਂਦੀ ਰਹਿੰਦੀ ਸੀ ਲੇਕਿਨ ਜਿਹੜੀ ਐਜ ਕੀ ਹੁਣ ਜਿਹੜੀ ਪਰਸੀਕਿਊਸ਼ਨ ਆਈ ਹੈ ਦੈਟ ਦੇਅਰ ਇਜ਼ ਨੋ ਕੰਪੈਰੀਜ਼ਨ ਬਿਹਾਈਂਡ ਦਿਸ ਕਿਉਂ ਉਹਦੀ ਵਜ੍ਹਾ ਇਹ ਵੇ ਕਿ ਪਹਿਲੀ ਆਇਤ ਸਾਨੂੰ ਇਹਦਾ ਬੈਕਗ੍ਰਾਉਂਡ ਦੱਸਦੀ ਹੈ ਕਿ ਇਹ ਖੁਦਾ ਕੌਮੇ ਤੇਰੀ ਮਿਰਾਸ ਮੇ ਘੁਸ ਆਈ ਹੈ ਦੇ ਆਰ ਅਨਇਨਵਾਈਟਿਡ ਦੇ ਆਰ ਵਾਇਓਲੇਟਰਸ ਐਂਡ ਦੇ ਆਰ ਅਟੈਕਰਸ ਉਹਨਾਂ ਹਮਲਾ ਕਰ ਦਿੱਤਾ ਵੇ ਸਾਡੇ ਉੱਤੇ ਹਮਲੇ ਪਹਿਲਾਂ ਵੀ ਹੁੰਦੇ ਹਨ ਲੇਕਿਨ ਇਹ ਜਿਹੜਾ ਹਮਲਾ ਵੇ ਉਹ ਇਸ ਲਈ ਏਡਾ ਖਤਰਨਾਕ ਔਰ ਏਡਾ ਵਾਇਲੈਂਟ ਹੈ ਕਿ ਉਹਨਾਂ ਨੇ ਤੇਰੀ ਮੁਕੱਦਸ ਹੈਕਲ ਨੂੰ ਕੀ ਕਰ ਦਿੱਤਾ ਵੇ ਨਾਪਾਕ ਕੀਤਾ ਵੇ ਔਰ ਚੂੰਕਿ ਮੁਕੱਦਸ ਹੈਕਲ ਸ਼ਹਿਰ ਯਰੂਸ਼ਲਮ ਵਿੱਚ ਸੀ ਹੈਕਲ ਤੱਕ ਉਹ ਪਹੁੰਚੇ ਕਿਵੇਂ ਨੇ ਉਹਨਾਂ ਨੇ ਯਰੂਸ਼ਲਮ ਨੂੰ ਖੰਡਰ ਬਣਾ ਦਿੱਤਾ ਸੋ ਅਸੀਂ ਕਹਿੰਦੇ ਹਾਂ ਕਿ ਇਹਦਾ ਮਤਲਬ ਇਹ ਵੇ ਕਿ ਜਿਹੜਾ ਇਹ ਉਹਨਾਂ ਦੇ ਨਾਲ ਹਾਦਸਾ ਹੋਇਆ ਵੇ ਇਹ ਕਿਹੜੇ ਦੌਰ ਦਾ ਵੇ ਸੋ ਮੇਰੇ ਜੀ ਜੋ ਖਿਆਲ ਗਾਲਬ ਜਿਹੜਾ ਵੇ ਉਹ ਇਹ ਵੇ ਕਿ ਜਾਂ ਸਕਾਲਰਸ ਇਸ ਗੱਲ ਤੇ ਐਗਰੀ ਨੇ ਕਿ ਆਸਫ ਜਿਹੜਾ ਵੇ ਇਹ ਬਾਬਲੀ ਜਦੋਂ ਹਕੂਮਤ ਨੇ ਔਰ ਨਬੂਕਤ ਨਜ਼ਰ ਬਾਦਸ਼ਾਹ ਨੇ 587 ਕਬਲਜ਼ ਮਸੀਹ ਯਾਨੀ 587 ਬੀ ਸੀ ਜਦੋਂ ਉਹਨਾਂ ਹਮਲਾ ਕੀਤਾ ਵੇ ਔਰ ਯਰੂਸ਼ਲਮ ਦੀਆਂ ਦੀ ਚਾਰ ਦੀਵਾਰੀ ਉਹਨਾਂ ਜਲਾ ਦਿੱਤੀ ਹੈ ਡੇਗ ਤੱਕ ਖੰਡਰ ਬਣਾ ਕੇ ਹੈਕਲ ਨੂੰ ਜਲਾ ਦਿੱਤਾ ਵੇ ਹੈਕਲ ਦਾ ਸੋਨਾ ਸਾਰਾ ਜਿਹੜਾ ਅੰਦਰੂਨੀ ਕਮਰੇ ਸੀ ਲਾ ਕੇ ਲੈ ਗਏ ਨੇ ਬਰਤਨ ਵੀ ਲੈ ਗਏ ਨੇ ਸਾਰੇ ਮਤਲਬ ਉਹਨਾਂ ਟੋਟਲੀ ਯਰੂਸ਼ਲਮ ਨੂੰ ਖੰਡਰ ਔਰ ਬੀਆਬਾਨ ਵੈ ਉਹਨਾਂ ਬਣਾ ਦਿੱਤਾ ਵੇ ਸੋ ਇਸ ਲਈ ਜਿਹੜਾ ਜ਼ਬੂਰ ਨਵੀਸ ਤੇ ਉਹ ਇਸ ਜ਼ਬੂਰ ਦਾ ਜਿਹੜਾ ਮੇਜਰ ਥੀਮ ਹੈ ਜਿਹੜਾ ਉਹ ਖੁਦਾ ਦੀ ਜਜਮੈਂਟ ਬੁਲਾਉਂਦਾ ਵੇ ਲੇਕਿਨ ਖੁਦਾ ਦੀ ਜਜਮੈਂਟ ਲਈ ਜਿਹੜੀ ਦੁਆ ਵੇ ਆਪਣੇ ਦੁਸ਼ਮਣਾਂ ਦੇ ਖਿਲਾਫ ਉਹ ਕਹਿੰਦਾ ਵੇ ਕਿ ਖੁਦਾਵੰਦ ਤੂੰ ਉਹਨਾਂ ਕੌਮਾਂ ਤੇ ਆਪਣੇ ਕਹਿਰ ਨੂੰ ਉਂਡੇਲ ਦੇ ਤੂੰ ਖੁਦਾਵੰਦ ਉਹਨਾਂ ਦੀ ਅਦਾਲਤ ਕਰ ਔਰ ਉਹਨਾਂ ਨੂੰ ਉਹਨਾਂ ਦੇ ਖਿਲਾਫ ਖੁਦਾਵੰਦ ਤੇਰਾ ਜਿਹੜਾ ਵੇ ਨਾ ਤੇਰੀ ਜਿਹੜੀ ਆਪਣਾ ਤੇਰੀ ਅਦਾਲਤ ਜਿਹੜੀ ਉਹ ਲੱਗਣੀ ਸ਼ੁਰੂ ਹੋ ਜਾਏ ਸੋ ਅਸੀਂ ਕਹਿੰਦੇ ਹਾਂ ਕਿ ਇਹਨੂੰ ਇਹਨੂੰ ਜਿਹੜਾ ਵੇ ਨਾ ਇਹਨੂੰ ਟੈਕਨੀਕਲ ਲੈਂਗੁਏਜ ਦੇ ਵਿੱਚ ਇੰਪਰੀਕੈਟਰੀ ਸਾਮਸ ਕਿਹਾ ਜਾਂਦਾ ਵੇ ਯਾਨੀ ਇਹ ਬੜਾ ਵੱਡਾ ਸਵਾਲ ਹੈ ਕ੍ਰਿਸਚਨਾਂ ਉੱਤੇ ਵੀ ਮੈਨੂੰ ਬੜੇ ਲੋਕ ਸਵਾਲ ਪੁੱਛਦੇ ਨੇ ਜਿਹੜੇ ਜ਼ਬੂਰਾਂ ਤੇ ਜਿਹਨਾਂ ਨੂੰ ਪਤਾ ਹੈ ਮੇਰਾ ਕੰਮ ਜ਼ਬੂਰਾਂ ਤੇ ਮੇਰੀ ਰਿਸਰਚ ਉਹ ਆਉਂਦੇ ਨੇ ਕਿ ਤੁਸੀਂ ਇਹ ਜਿਹੜੇ ਇੰਪਰੀਕੈਟਰੀ ਸਾਮਸ ਨੇ ਇਹਨੂੰ ਤੁਸੀਂ ਕ੍ਰਿਸਚਨ ਲੈਂਸ ਲਾ ਕੇ ਕਿਵੇਂ ਵਿੰਦੇ ਹੋ ਕਿਉਂਕਿ ਕ੍ਰਿਸਚੈਨਿਟੀ ਜਿਹੜੀ ਹੈ ਉਹ ਤਾਂ ਸਾਨੂੰ ਕਹਿੰਦੀ ਹੈ ਕਿ ਤੁਸੀਂ ਦੁਸ਼ਮਣਾਂ ਵਾਸਤੇ ਦੁਆ ਖੈਰ ਕਰੋ ਔਰ ਜਨਾਬ ਤੁਸੀਂ ਯਾਨੀ ਕਿ ਜ਼ਬੂਰ ਨਵੀਸ ਜਿਹੜਾ ਇਹਦੇ ਵਿੱਚ ਔਰ ਬਹੁਤ ਸਾਰੇ ਜ਼ਬੂਰ ਐਸੇ ਨੇ ਜਿਹੜੇ ਕਿ ਕਹਿੰਦੇ ਨੇ ਕਿ ਦੁਸ਼ਮਣਾਂ ਨੂੰ ਤਬਾਹ ਕਰਦੇ ਬਰਬਾਦ ਕਰਦੇ ਦੰਦ ਤੋੜਦੇ ਗਰਦਨ ਤੋੜਦੇ ਉਹਨਾਂ ਦੀ ਇਹ ਕਰਦੇ ਉਹ ਕਰਦੇ ਮਤਲਬ ਕਿ ਹਾਓ ਯੂ ਰੈਕਨਸਾਈਲ ਵਿਦ ਦੀਸ ਕਾਇੰਡ ਆਫ ਸਾਂਗਸ ਸੋ ਐਨੀਵੇ ਸੋ ਦੈਟਸ ਅ ਬਿਗ ਥੋਲੋਜੀਕਲ ਡਿਬੇਟ ਐਂਡ ਇਸ਼ੂ ਜਿਹਨੂੰ ਇਹਦੇ ਵਿੱਚ ਜ਼ਿਕਰ ਕੀਤਾ ਗਿਆ ਵੇ ਸੋ ਅਸੀਂ ਵੇਖਾਂਗੇ ਕਿ ਇਹ ਜ਼ਬੂਰ ਚੂੰਕਿ ਇੰਪਰੀਕੈਟਰੀ ਸਾਮ ਹੈ ਦੁਸ਼ਮਣਾਂ ਦੇ ਖਿਲਾਫ ਖੁਦਾ ਦੇ ਗਜ਼ਬ ਲਈ ਦੁਆ ਕੀਤੀ ਗਈ ਹੈ ਔਰ ਖੁਦਾ ਦੀ ਅਦਾਲਤ ਲਗਾਈ ਗਈ ਹੈ ਔਰ ਉਹਦੇ ਲਈ ਖੁਦਾ ਨੂੰ ਜਿਹੜਾ ਵੇ ਪਲੀ ਉਹਦੇ ਜ਼ਰੂਰ ਕੀਤੀ ਗਈ ਹੈ ਤੁਸੀਂ ਵੇਖੋ ਕਿ ਇਹਦੇ ਵਿੱਚ ਤੁਹਾਨੂੰ ਸਲਾਹ ਕੋਈ ਨਜ਼ਰ ਨਹੀਂ ਆਉਂਦਾ ਜਿਹੜਾ ਅਸੀਂ ਮੋਸਟਲੀ ਜ਼ਬੂਰਾਂ ਨਜ਼ਰ ਆਉਂਦਾ ਨਾ ਸਲਾਹ ਕਿਉਂਕਿ ਸਲਾਹ ਮੋਸਟਲੀ ਯੂਜ਼ ਹੁੰਦਾ ਸੀ ਹੈਕਲ ਦੇ ਵਿੱਚ ਲਿਟਰਜੀਕਲ ਸਰਵਿਸ ਵਾਸਤੇ ਜਦੋਂ ਉਹਨਾਂ ਦੀ ਸੁਬਾਹ ਔਰ ਸ਼ਾਮ ਦੀਆਂ ਜਾਂ ਉਹਨਾਂ ਦੀ ਵੀਕਲੀ ਸੈਬਤ ਦੀ ਜਿਹੜੀ ਉਹਨਾਂ ਦੀ ਦੁਆਵਾਂ ਨਮਾਜ਼ਾਂ ਹੁੰਦੀਆਂ ਹਨ ਸਲਾਹ ਜਾਂ ਲਿਟਰਜੀਕਲ ਆਰਡਰ ਉੱਥੇ ਯੂਜ਼ ਹੁੰਦਾ ਸੀ ਚੂੰਕਿ ਹੈਕਲ ਵੀ ਕੋਈ ਨਹੀਂ ਹੈ
सभा बर्बाद हो गई है, यरूशलेम भी कोई नहीं है. सो देयर इज नो लिटर्जी, देयर इज नो ऑफरिंग, देयर इज नो सैक्रिफाइस. सो दैट्स व्हाई देयर इज नो सिला, नो लिटर्जिकल ऑर्डर. सो इसलिए ज़बूर दे विच सानू इंज दी कोई शान नहीं होंदी पई. दूजे नंबर ते जिहड़ा इह वाला आसफ है, क्योंकि हैकल तबाह हुई है 587 और दाऊद दे दौर दे जिहड़ा घराने आसफ ने, देयर इज आलमोस्ट 200 ईयर्स गैप. Almost 200 to 300 years gap between David and the destruction of the Solomon Temple. So the matlab hai ve ki jehda eh wala asaf hai, eh wala asaf ya te unna di jehdi generation wise chali aa rahi apna surname unna use kita ve, or whether second option hai ve ki they were a society or a guild of Asaphite singers and musicians and artists ke jehde jinna ne apni akhan de naal Jerusalem di tabahi aur barbadi ki hai vekhi. दिलचस्प गल है वे कि यरूशलेम की तबाही और बर्बादी जिहड़ी है सिर्फ जिन्हां लोकां ने वेखी है, जिन्हां लोकां ने रिकॉर्ड किया वे, उन्हां दे विच यर्मिया नबी का नाम जिहड़ा वे ना वह बड़ा टॉप ते वे. और यर्मिया नबी ने ना सिर्फ इहदे खिलाफ यरूशलेम की अदालत ली, बल्कि नबूत की, बल्कि उन्हें दसिया भी कि जिहड़े नबी झूठ मारदे ना तुहानू कि सलामती ते सलामती ते खुदा कुछ नहीं करेगा, खुदा दे हैकल ते, उन्हें कहा सलामती सलामती ना करो, खुदा तुहानू करेगा छड़ के जा चुका है और हुण खुदा तुहानू तुहाडे अदालत करन वाला है. उल्टा उन्होंने उल्टा लटका दिता, यर्मिया ने बल्कि खूह छोड़ दिता. यानी जिहड़ा भी कोई बड़ी दिलचस्प गल है, जिन्हें भी तुहानू ऑथेंटिक खुदा दे लोग मिलणगे ना, अमूमन दे आर नॉट पब्लिकली एक्सैप्टिड. ठीक है, दे आर नॉट वेरी फेमस. ठीक है, क्योंकि वह लोगों शुगर कोटेड कलाम नहीं सुनाते, वह लोगों जिहड़ा वे ना लोगों की मर्जी का कलाम नहीं सुनाते. ठीक है, जो लोग सुनना चाहते ना उन्हीं उन्होंने को हुंदा, उन्होंने कोल हमेशा खुदा की रॉ अथेंटिक वॉइस होंगी है और जी लोगों पसंद नहीं आती. इसलिए मोस्टली खुदा के जो नबी सन, दोज हू वर अथेंटिक प्रॉफिट, ट्रू प्रॉफिट, दे वर अनपॉपुलर इन देयर जनरेशन. और अज के दौर तुम्हें मिलेगा जिन्हिया आवाजा खुदा होनगियां, दे आर मोस्ट ऑफ दैम अनपॉपुलर, अनएक्सैप्टिड, नोबडी लाइक दैम. ठीक है, सो यर्मिया नबी ने भी जनाब की नबूत की. लैट्स रीड वट जरमाया सॉ एंड सैड. जी अंकल जी, मैं यर्मिया नबी की किताब उदा दसवां बाब ते उदी पंजी आयत पढ़ांगा. तू अपना गुस्सा उना कौमां उत्ते पा दे जेड़ियां तेनू नहीं जान दियां, उना घराणियां उत्ते जेड़े तेरा नाम नहीं लेंदे, उना यकूब नू खा लिया है, उनू पख लिया ते मुका दिता है, खुदा ने कहा कि यरूशलेम की अदालत की जाके मनादी कर दे, और यर्मिया खुदा ने कहा तू व्याह नहीं करना. ठीक है, व्याह क्यों नहीं करना? खुदा ने कहा कि व्याह तू इस नहीं करना कि इत्थे जिहड़े बच्चे पैदा होणगे आउण वाले सालां दे विच, जिहड़े शादियां होणगियां, उह सारे सारे एड्डा पब्लिकली कतलोगारतगरी होएगी कि कोई किसी नूं दफनाण वाला बाकी नहीं बचेगा. सो दैट्स वाई यू डोंट नीड टू एस्टैब्लिश और डिवेलप योर परसनल फैमिली. और मतलब दैट वॉज रियली अ ब्लो टू जरमाया. खुदा ने उन्हें कहा ही कि मैं नहीं करांगा. ओके, एनीवे, सो असीं वेखने आ जी दूसरी आयत ज़बूर 69 दी, सानूं इस चीज़ नूं जिहड़ी ना थोड़ा होर डिफाइन करदी है. और की कहिंदी है? उन्होंने तेरे बंदों की लाशों को, आसमान के परिंदों की और तेरे मुकद्दसों को के गोश्त को, जमीन के दरिंदों की खुराक बना दिया है. उन्होंने उनका खून यरूशलेम के गिर्द पानी की तरह बहाया और कोई उनको दफन करने वाला ना था. सो यर्मिया ने जेड़ी पेशन गई जेड़ी प्रोफेसी की थी, वो हर्फ ब हर्फ पूरी हुई. ठीक है, ना सिर्फ है बल्कि जरा पढ़े जी, जो अटैक हो जाए तो उन्होंने की किया. पहला अपना यर्मिया का सहीफा 39 बाब, सिस्टर संबल 39, जरमाया चैप्टर 39 एंड वर्स 2 एंड 8. सो यर्मिया 39 बाब तो लैके अगे तक जो लोग वेखण सुन बाद चो अगर मुतालिया करना चाहो तो यर्मिया 39 बाब तो जरा अगर काम शुरू हो जाता वे यरूशलेम की अदालत का और तबाही और बर्बादी का और की होया उस. जी सदकिया के 11वें वर्ष के 4थे महीने की 9वीं तारीख को शहर की फसील में रखना हो गया, और शाह बाबल के सब सरदार यानी नीरगुल, सराजर, समरनबको,
दीवार ब्रीच हो गई है और जिहड़ियां फौजां हन नबूकर नजर दीयां बाबली फौजां जिहड़ियां ने उह शहर दे विच की हो गईयां ने दाखल हो गईयां ने। ठीक है जी, अठवीं आयत की कह रही है जी? आठवीं आयत, और किस दियो ने शाही महल को और लोगों के घरों को आग से जला दिया और यरूशलेम की फसील को गिरा दिया। ठीक है जी, सो शाही महल जिहड़ा सुलेमान बादशाह ने और उद्दू पहला जिहड़ा सी अपना बनाया सी अपना दाऊद ने, पहला दाऊद ने बनाया, जिहड़ा पता दाऊद ने कहा सी कि मैं ते महल च रहना वा ते खुदा दा घर खुदा दा संदूक जिहड़ा वे ओह खैमे च रहिंदा वे। सो उहने कहा जी मैं खुदा लई घर बनावांगा, खुदा ने कहा उहनां नूं तूं रहिण दे भाई, सुलेमान जिहड़ा तेरा पैदा होएगा ना मैं उहनूं दवांगा तेरे हत्थ खून नाल उद्दां नाल, यू आर अ वॉरियर, यू आर अ नाइट, सो इस ते तूं रहिण दे। उहदे बाद असीं वेखदे हां कि सुलेमान ने फिर दोबारा अपना एक और महल बनाया जिसके बारे लिखा कि उन्होंने 7 साल लगे उस महल बनाने के। ठीक है, सो दैट वॉज अगेन मैजेस्टिक और उसके नाल नाल हैकल की जिहड़ी तामीर सी वह भी नाल होंदी रही। लेकिन यह सारा कुछ असीं वेखने कि नबूकर नजर दियां फौजां ने और कसदी या बाबली फौजां ने महल भी जला दिता और यरूशलेम के जिहड़े इर्द गिर्द की शहर पनाह बनी है ना जिहड़ी और सराउंडिंग वॉल से, तुहानूं पता पुराने जमाने के दौरान अज भी लाहौर का किला वेख लो भावें दिल्ली का लाल किला वेख लो या जिन्हें तुसीं पुराने शहर वेखोगे वो सारे दे सारे सराउंडिंग वॉल्स होंदियां हन अंदर होंदे हन और उहदे आले दुआले कंधां होंदी प्रोटैक्शन वास्ते। सो यरूशलेम की जिहड़ी प्रोटैक्शन सी जिहनूं कहा ना चादर और चार दीवारी जिहड़ी सी उह ना टोटली मलियामेट कर दित्ती हुकूमत ने जदों हमला कीता वे। और तुसी अगर वेखना चाहो ना कि उन्हें की किया वे यर्मिया नबी का नोहा पढ़े असी एक हवाला इहदे च होर पढ़ांगे, लेकिन उन्होंने डिटेल च अगर किसी पढ़ना चाहते हो कि उन्हें की किया बाबली फौज ने और नोहा किवें चुकया गया वे किवें मातम और आहो नाला किवें होया वे, सो यर्मिया नबी और नोहा लिखता वे। एनीवे, सो असी वेखने जी कि चौथी आयत जिहड़ी है उह सानूं जबूर दा वाला कह रहा है जी, जबूर नवीस कह रहा है जी, आंदा है कि असी अपने गवांढियां की मलामत टॉन्टिंग साडे ते हुंदी है। ठीक है, और लोकी जिहड़े आंढ गुआंढ दीआं कौमां ने उह साडा तमस्खर और मजाक उड़ांदियां ने। तुहानूं याद होएगा जदों 9/11 होया वे, ठीक है, मैं पाकिस्तान से उदों मेरा सैमिनरी दा फस्ट ईयर सी, आलमोस्ट सैकंड ईयर सी मेरा ख्याल 11 2001 सी ना अंकल जी? हां जी 2000, या सो मेरा पहला साल खत्म होया सी सैमिनरी दा, मैं छुट्टियां च कराची आया हां ते उदों सितंबर दे महीने च मैं एक हफ्ते बाद वापस जाना सी वापस गुजरांवाला सैमिनरी, ते न्यूज़ मैं वेखी जनाब टीवी ते और मतलब असी हैरान रह गए कि अमरीका वर्गे जिहड़ा सुपर पावर दुनिया दा थानेदार ते खुदा दा लठ ते मिलिट्री माइट ते इकोनॉमिक पावर और जनाब सारा कुछ, ते पहली बारी अमेरिका दे लोकां नूं पता लगा कि बाहर भी दुनिया वसदी है और वह की कर सकते हैं। सो जिहड़ा तमस्खर सी जिहड़ा मजाक बनया जिहड़ा, ठीक है, मतलब दैट वॉज अनप्रेसिडेंटेड। सो ਜਿਹੜਾ ਸਵਾਲ ਕਰਦਾ ਪਹਿਲੀਆਂ ਚਾਰ ਆਇਤਾਂ ਤੁਸੀਂ ਵੇਖੋਗੇ ਕਿ ਉਹ ਆਪਣਾ ਜਿਹੜਾ ਡਿਲੇਮਾ ਵੇ ਜਿਹੜਾ ਡਿਸਟਰਕਸ਼ਨ ਹੈ ਯਰੂਸ਼ਲਮ ਦੀ ਉਹਨੂੰ ਪੇਸ਼ ਕਰਦਾ ਵੇ ਔਰ ਆਪਣੀ ਸਿਚੁਏਸ਼ਨ ਆਪਣੇ ਸਰਕਮਸਟਾਂਸਿਸ ਨੂੰ ਪੇਸ਼ ਕਰਦਾ ਵੇ ਕਿ ਸਾਡੇ ਨਾਲ ਹੋਇਆ ਕੀ ਹੈ। ਅੱਛਾ, ਤਾਂ ਦਿਲਚਸਪ ਗੱਲ ਇੱਥੇ ਜਿਹੜਾ ਲਫ਼ਜ਼ ਹੈ ਨਾ ਐ ਖੁਦਾਵੰਦ ਕੌਮੇ ਤੇਰੀ ਮਿਰਾਸ ਮੇਂ ਘੁਸਾਈਆਂ, ਇੱਥੇ ਜਿਹੜਾ ਹਿਬਰੂ ਲਫ਼ਜ਼ ਹੈ ਨਾ ਦੈਟਸ ਇੰਟਰਸਟਿੰਗ, ਉਹ ਵੀ ਗੋਇਮ ਨੂੰ ਦੋ ਤਿੰਨ ਲੋਕਾਂ ਨੂੰ ਤਰਜਮਾ ਕੀਤਾ ਵੇ ਉਹਦਾ ਕਿਹਾ ਗਿਆ ਵੇ ਕਿ ਹੇਦਨਸ ਜਾਂ ਜੈਂਟਾਈਲਸ ਜਿਹੜੇ ਨੇ ਗੈਰ ਕੌਮਾਂ, ਮਤਲਬ ਜਦੋਂ ਇੱਥੇ ਜ਼ਿਕਰ ਕਿਹਾ ਨਾ ਕੌਮੇ ਦਾ ਮਤਲਬ ਜਿਹੜੀਆਂ ਨੋਨ ਜੂਇਸ਼ ਕੌਮਾਂ ਹਨ ਜਿਹੜੀਆਂ, ਠੀਕ ਹੈ, ਉਹ ਔਰ ਜ਼ਾਹਿਰ ਨੋਨ ਜੂਇਸ਼ ਦਾ ਮਤਲਬ ਹੈ ਕਿ ਬਾਬਲੀਆਂ ਨੇ ਹਮਲਾ ਕੀਤਾ, ਬੈਬਲੋਨੀਅਨ ਜਿਹੜੇ ਹਨ ਉਹਨਾਂ ਨੇ ਅਟੈਕ ਕੀਤਾ ਵੇ। ਔਰ ਜਿਹੜਾ ਗ੍ਰੀਕ ਤਰਜਮਾ ਵੇ ਸੈਪਟੂਆਜਨ ਜਿਹੜਾ ਮੈਂ ਤੁਹਾਨੂੰ ਦੱਸਿਆ ਸੀ ਕਿ ਅਲੈਗਜ਼ੈਂਡਰੀਆ 'ਚ ਹੋਇਆ ਯਿਸੂ ਮਸੀਹ ਦੇ ਪੈਦਾਇਸ਼ ਤੋਂ 200 ਸਾਲ ਪਹਿਲਾਂ, ਉਹਨਾਂ ਇੱਥੇ ਲਫ਼ਜ਼ ਐਥਨੇ ਯਾਨੀ ਕੌਮੇ ਐਥਨਿਕਸ ਗਰੁੱਪ ਐਥਨੇ ਯੂਜ਼ ਕੀਤਾ ਵੇ। ਸੋ ਦੈਟਸ ਇੰਟਰਸਟਿੰਗ ਕੰਟਰਾਸਟ ਕਿ ਗੋਇਮ ਗੈਰ ਕੌਮੇ, ਹਿਦਨਸ ਐਥਨੇ, ਕੌਮਾਂ ਐਸੀਆਂ ਕਿ ਜਿਹੜੀਆਂ ਮਤਲਬ ਸ਼ਾਮਿਲ ਜਿਹੜੀਆਂ ਨੇ ਜਿਵਿਸ਼ ਫੇਥ 'ਚ ਸ਼ਾਮਿਲ ਨਹੀਂ ਨੇ। ਓਕੇ, ਨਾਓ ਦੈਟਸ ਇੰਟਰਸਟਿੰਗ। ਪੰਜਵੀਂ ਆਇਤ ਜਿਹੜੀ ਹੈ ਨਾ ਉਹ ਵੇਖੋ ਇੱਥੇ ਨਾ ਜਿਹੜਾ ਟੋਨ ਚੇਂਜ ਹੋ ਰਹੀ ਹੈ, ਜਿਹੜਾ ਬੰਦੇ ਦਾ ਰੋ ਅਥੈਂਟਿਕ ਉਹਦਾ ਜਿਹੜਾ ਖੁਦਾ ਦੇ ਸਾਹਮਣੇ ਜਿਹੜਾ ਉਹਦਾ ਪ੍ਰੋਟੈਸਟ ਹੈ ਨਾ, ਉਹ ਕਹਿੰਦਾ ਐ ਖੁਦਾਵਨ ਕਬ ਤੱਕ। ਇੰਟਰਸਟਿੰਗਲੀ ਟਾਈਮ ਫਰੇਮ, ਓਕੇ, ਕਿਆ ਤੂੰ ਹਮੇਸ਼ਾ ਕੇ ਲਈ ਨਾਰਾਜ਼ ਰਹੇਗਾ? ਓਕੇ, ਦੈਨ ਅਲਟੀਮੇਟਲੀ ਕਹਿ ਰਿਹਾ, ਸੋ ਟਾਈਮ ਫਰੇਮ ਪਹਿਲਾ ਸਵਾਲ ਹੈ ਕਦੋਂ ਤੱਕ, ਓਕੇ, ਖੁਦਾ ਨੂੰ ਸਵਾਲ ਪੁੱਛਦਾ ਵੇ, ਐਂਡ ਦੈਨ ਹੀ ਆਸ ਖੁਦਾਵਨ ਤੂੰ ਜਿਹੜਾ ਕੰਮ ਹੋਇਆ ਸਾਡੇ ਨਾਲ, ਜਿਹੜਾ ਸਾਡੇ ਨਾਲ ਹਰਕਤਾਂ, ਜਿਹੜਾ ਸਾਡੇ ਤੇ ਡਿਲੀਮਾ, ਸਾਡੇ ਤੇ ਜਿਹੜਾ ਅਟੈਕ ਹੋਇਆ ਵੇ, ਕਿਆ ਤੂੰ ਹਮੇਸ਼ਾ ਤੱਕ ਰਹੇਗਾ? ਔਰ ਉਹਦੇ ਬਾਅਦ ਉਹ ਖੁਦਾ ਦੇ ਜਿਹੜੇ ਇਮੋਸ਼ਨਸ ਨੇ ਨਾ ਉਹਨੂੰ ਰੇਜ਼ ਕਰਨ ਦੀ ਕੋਸ਼ਿਸ਼ ਕਰਦਾ, ਨਾਰਾਜ਼ ਰਹੇਗਾ, ਐਂਗਰ, ਐਂਡ ਨੰਬਰ 2 ਤੇਰੀ ਗੈਰਤ, ਜੈਲਸੀ। ਓਕੇ, ਦੈਟਸ ਇੰਟਰਸਟਿੰਗਲੀ ਪੋਇਟਰੀ ਉਹਨੇ ਜਿਹੜੀ ਖੇਡੀ ਇੱਥੇ ਆਸਫ ਨੇ, ਜਿਹੜਾ ਉਹਨੇ ਪੋਇਟਿਕ ਪੈਰਲਲਿਜ਼ਮ ਉਹਨੇ ਲਿਆ ਵੀ ਜਿਹੜਾ। ਸੋ ਪਹਿਲਾ ਟਾਈਮ ਫਰੇਮ ਕਹਿੰਦਾ ਕਬ ਤੱਕ, ਕੁਸ਼ਚਨ ਮਾਰਕ, ਹਾਊ ਲੌਂਗ, ਐਂਡ ਦੈਨ
ਕੀ ਕਹਿ ਰਿਹਾ ਜੀ ਫੋਰਐਵਰ ਐਂਗਰ ਫੋਰਐਵਰ ਔਰ ਉਹਦੇ ਬਾਅਦ ਕਹਿੰਦਾ ਵਿਲ ਯੂ ਬੀ ਐਂਗਰੀ ਔਰ ਤੇਰੀ ਜੈਲਸੀ ਤੇਰੀ ਗੈਰਤ ਕਿਦੋਂ ਜਾਗੇਗੀ ਖੁਦਾਵੰਦ ਐਂ ਜੀ ਜਿਵੇਂ ਸਾਡੇ ਪੰਜਾਬੀ ਮਾਸ਼ਰੇ ਨਹੀਂ ਪਿੰਡਾਂ ਥਾਵਾਂ ਦੇ ਵਿੱਚ ਜਾਂ ਸਾਡੇ ਪਾਕਿਸਤਾਨ ਦੇ ਵਿੱਚ ਵੀ ਆ ਤੇ ਲੋਕਾਂ ਦੀ ਗੈਰਤ ਜਾਗ ਉੱਠਦੀ ਹੈ ਇਕਦਮ ਉਹ ਗੈਰਤ ਹਮੇਸ਼ਾ ਧੀਆਂ ਭੈਣਾਂ ਦੇ ਜਾਗਦੀ ਆਪਣੇ ਕੰਮਾਂ 'ਤੇ ਨਹੀਂ ਜਾਗਦੀ ਠੀਕ ਹੈ ਉਹ ਇਕਦਮ ਹੀ ਬੰਦਾ ਗੈਰਤ ਗੈਰਤ ਬ੍ਰਿਗੇਡ ਬਣ ਜਾਂਦਾ ਠੀਕ ਹੈ ਉਹ ਉਦੋਂ ਇਲਾਵਾ ਨਹੀਂ ਪਤਾ ਹੁੰਦਾ ਕਿ ਗੈਰਤ ਕਿੱਧਰ ਗਈ ਹੈ ਬੇਗੈਰਤੀ ਕੀ ਹੁੰਦੀ ਹੈ ਐਨੀਵੇ ਸੋ ਇੱਥੇ ਅਸੀਂ ਵਹਿੰਦੇ ਹਾਂ ਆਪਾਂ ਇਹ ਕਿ ਜ਼ਬੂਰ ਨੂੰ ਵੀ ਇਸ ਖੁਦਾ ਨੂੰ ਕਹਿੰਦਾ ਗੋਡ ਵੇਅਰ ਇਜ਼ ਯੋਰ ਜੈਲਸੀ ਅੱਛਾ ਜਿਹੜਾ ਵੀ ਨਾ ਸਵਾਲ ਜਿਹੜਾ ਵੇ ਨਾ ਕਬ ਤੱਕ ਠੀਕ ਹੈ ਨਾ ਹਾਓ ਲੌਂਗ ਇਹ ਬੜੀ ਦਿਲਚਸਪ ਗੱਲ ਹੈ ਤਕਰੀਬਨ 84 ਟਾਈਮਸ 84 ਮਰਤਬਾ ਇਹ ਵਾਲਾ ਲਫ਼ਜ਼ ਇਹ ਵਾਲੀ ਫਰੇਜ਼ ਇਸਤੇਮਾਲ ਹੋਈ ਹੈ ਕਬ ਤੱਕ ਠੀਕ ਹੈ ਐਂਡ ਦਿਸ ਇਜ਼ ਰਾ ਐਂਡ ਔਥੈਂਟਿਕ ਐਂਡ ਆਨੈਸਟ ਪਲੀ ਟੂ ਗੋਡ ਇਨ ਦਾ ਸਰਕਮਸਟੈਂਸਿਸ ਇਹਦਾ ਮਤਲਬ ਐਥੀਸਟ ਹੋ ਜਾਣਾ ਨਹੀਂ ਹੈ ਕਿ ਖੁਦਾ ਨੂੰ ਬੰਦਾ ਪੁਕਾਰ ਦਾ ਮਤਲਬ ਇਹ ਹੈ ਕਿ ਯੂ ਹੈਵ ਅ ਸਟਰੋਂਗ ਕੋਨਫੀਡੈਂਸ ਅਪੋਨ ਗੋਡ ਔਰ ਤੁਸੀਂ ਕਹਿੰਦੇ ਖੁਦਾਵੰਦ ਕਿ ਖੁਦਾਵੰਦ ਹੁਣ ਤੂੰ ਐਕਟ ਕਰ ਅੱਛਾ ਅੱਗੇ ਕਹਿੰਦਾ ਕੀ ਹੈ ਉਹ ਕਹਿੰਦੇ ਜੀ ਖੁਦਾਵੰਦ ਆਪਣਾ ਕਹਿਰ ਉਹਨਾਂ ਕੌਮਾਂ ਤੇ ਜਿਹੜੀਆਂ ਨਹੀਂ ਪਹਿਚਾਣਦੀਆਂ ਇੰਜ ਉਂਡੇਲ ਜਿਵੇਂ ਪਾਣੀ ਉਂਡੇਲਿਆ ਜਾਂਦਾ ਵੇ ਜਾਂ ਜਿਵੇਂ ਪਿਆਲਾ ਜਿਹੜਾ ਵੇ ਨਾ ਉਹਨੂੰ ਉਂਡੇਲਿਆ ਜਾਂਦਾ ਵੇ ਕਹਿਰ ਦਾ ਪਿਆਲਾ ਉਨ ਮੁਮਲਕ ਤੋਂ ਪਰ ਜੋ ਤੇਰਾ ਨਾਮ ਨਹੀਂ ਲੇਤੀ ਕੀ ਕਰ ਉਹਨਾਂ ਤੇ ਉਂਡੇਲ ਦੇ ਕੈਨ ਯੂ ਰਿਮੈਂਬਰ ਦਾ ਸੇਮ ਲੈਂਗੁਏਜ ਹੈਜ਼ ਬੀਨ ਯੂਜ਼ਡ ਇਨ ਦਾ ਬੁੱਕ ਆਫ ਰੈਵਲੂਸ਼ਨ ਜਦੋਂ ਫਰਿਸ਼ਤਿਆਂ ਨੇ ਪਿਆਲੇ ਲੈ ਕੇ ਕੀ ਕੀਤੇ ਨੇ ਉਂਡੇਲੇ ਨੇ ਓਕੇ ਫਿਰ ਪਹਿਲਾ ਪਿਆਲਾ ਉਂਡੇਲਾ ਗਿਆ ਫਿਰ ਦੂਸਰਾ ਪਿਆਲਾ ਉਂਡੇਲਾ ਗਿਆ ਫਿਰ ਸੋ ਦੈਟਸ ਅ ਸੇਮ ਲੈਂਗੁਏਜ ਸੇਮ ਜਿਹੜਾ ਵੇ ਨਾ ਇਮੇਜਰੀ ਔਰ ਪੋਇਟਿਕ ਜਿਹੜਾ ਵੇ ਨਾ ਜੋਨਰਸ ਯੂਜ ਕੀਤੇ ਗਏ ਨੇ ਈਵਨ ਬੁੱਕ ਆਫ ਰੈਵਲੂਸ਼ਨ ਜਿਹੜਾ ਵੇ ਉਹ ਵੀ ਸੇਮ ਇਮੇਜਰੀ ਯੂਜ ਕਰਦਾ ਵੇ ਓਕੇ ਜੀ ਉਹਦੇ ਬਾਅਦ ਜਿਹੜਾ ਵੇ ਨਾ ਅੰਦਰ ਖੁਦਾ ਆਪਣਾ ਗਜ਼ਬ ਜਿਹੜਾ ਵੇ ਉਹਨੂੰ ਜ਼ਬੂਰ ਈਵਨ 69 ਜਿਹੜਾ ਨਾ 69 ਅਸੀਂ ਉਹਨੂੰ ਬਾਅਦ 'ਚ ਇੱਕ ਵਾਰੀ ਪੜ੍ਹਾਂਗੇ ਕੈਨ ਯੂ ਬਿਲੀਵ ਦੈਟ ਮੈਂ ਇਹਦੇ 'ਤੇ ਇੱਕ ਸਪੈਸ਼ਲ ਪ੍ਰੋਗਰਾਮ ਕਰਾਂਗੇ ਜਦੋਂ ਅਸੀਂ ਗੁੱਡ ਫਰਾਈਡੇ ਵੀਕ 'ਚ ਪਹੁੰਚਾਂਗੇ ਔਰ ਉਹ ਵੇਖ ਅਸੀਂ ਜਦੋਂ ਅਸ਼ਾਇਰਬਾਨੀ ਮਨਾਉਂਦੇ ਹਾਂ ਜਨਰਲੀ ਅਸ਼ਾਇਰਬਾਨੀ ਜਿਹੜੀ ਅਸੀਂ ਇੱਕ ਪਿਆਲਾ ਵੇਨੇ ਹਾਂ ਓਕੇ ਦੈਟਸ ਕ੍ਰਿਸਚਨ ਪ੍ਰੈਕਟਿਸ ਲੇਕਿਨ ਜਿਵਿਸ਼ ਪੈਸਓਵਰ ਜਿਹੜੀ ਹੁੰਦੀ ਹੈ ਉਹਦੇ ਵਿੱਚ ਚਾਰ ਪਿਆਲੇ ਹੁੰਦੇ ਸਨ ਓਕੇ ਉਹ ਚਾਰ ਪਿਆਲਿਆਂ ਦਾ ਕੀ ਪਰਪਜ਼ ਹੁੰਦਾ ਸੀ ਔਰ ਕਿਹੜੇ ਟਾਈਮ ਤੇ ਕੀ ਕੀਤੇ ਜਾਂਦੇ ਸਨ ਦੈਟਸ ਅਨਦਰ ਸਟੱਡੀ ਵੀ ਵਿਲ ਟਾਕ ਲੇਟਰ ਸਮ ਟਾਈਮ ਉਹਦੇ ਬਾਰੇ ਗੱਲ ਕਰਾਂਗੇ ਲੇਕਿਨ ਸੋ ਖੁਦਾ ਦੇ ਗਜ਼ਬ ਦਾ ਪਿਆਲਾ ਸ਼ੁਕਰਗੁਜ਼ਾਰੀ ਦਾ ਪਿਆਲਾ ਜਾਂ ਜਿਹੜੇ ਪਿਆਲੇ ਮੌਜੂਦ ਨੇ ਸਾਡੇ ਕੋਲ ਖੁਦਾ ਦੀ ਰਹਿਮਤ ਦਾ ਪਿਆਲਾ ਉਹ ਕਹਿੰਦਾ ਵੇ ਖੁਦਾਵੰਦ ਉਹਨਾਂ ਨੇ ਤੂੰ ਕਹਿਰ ਉਂਡੇਲ ਲੇਕਿਨ ਸਾਡੇ ਤੇ ਤੇਰਾ ਰਹਿਮ ਦਾ ਪਿਆਲਾ ਪਹੁੰਚੇ 8ਵੀਂ ਆਇਤ ਦੇ ਵਿੱਚ ਜਿਹੜਾ ਕਨਸੈਪਟ ਹੈ ਨਾ ਉਧਰ ਤੂੰ ਕਹਿਰ ਉਂਡੇਲ ਤੇ ਸਾਡੇ ਵੱਲ ਆਪਣੀ ਰਹਿਮਤ ਉਂਡੇਲ ਸੋ ਦੈਟਸ ਅ ਕੰਟਰਾਸਟ ਇਨ ਬਿਟਵੀਨ ਅੱਛਾ ਇਹਦੇ ਬਾਅਦ ਜਿਹੜੀ 10ਵੀਂ ਆਇਤ ਹੈ ਨਾ ਉਹ ਵੇਖੋਗੇ ਕਿ ਉਹਦੇ ਚ ਇਕਰਾਰ ਕਰਦਾ ਵੇ 8ਵੀਂ ਆਇਤ ਤੋਂ ਕਿ ਐਕਚੁਅਲੀ ਖੁਦਾਵੰਦ ਜਿਹੜਾ ਸਾਡੇ ਨਾਲ ਸਲੂਕ ਹੋਇਆ ਨਾ ਜਿਹੜਾ ਸਾਡੇ ਨਾਲ ਜਿਹੜਾ ਜਿਹੜਾ ਹਾਲ ਹੋਇਆ ਸਾਡਾ ਜਿਹੜਾ ਬੇਹਾਲ ਜਿਹੜਾ ਅਸੀਂ ਹੋ ਗਏ ਹਾਂ ਐਕਚੁਅਲੀ ਉਹ ਕਹਿੰਦਾ ਵੇ ਕਿ ਹਮਾਰੇ ਬਾਪ ਦਾਦਾ ਕੇ ਗੁਨਾਹੋਂ ਕੋ ਹਮਾਰੇ ਖਿਲਾਫ ਯਾਦ ਨਾ ਕਰ ਦੈਟਸ ਆਨੈਸਟ ਰਿਸਪੋਂਸ ਆਲਸੋ ਜਦੋਂ ਸਾਡੇ ਤੇ ਜਜਮੈਂਟ ਆਉਂਦੀ ਹੈ ਜਦੋਂ ਸਾਨੂੰ ਪਤਾ ਹੋਏ ਵੇਖੋ ਬਾਅਦ ਔਕਾਤ ਉਹ ਕੀ ਉਹਨੂੰ ਕਹਿੰਦੇ ਨੇ ਅਸੀਂ ਬਾਅਦ ਔਕਾਤ ਲੋਕਾਂ ਨੂੰ ਧੋਖਾ ਦੇ ਸਕਦੇ ਹਾਂ ਲੇਕਿਨ ਸਾਨੂੰ ਆਪਣਾ ਪਤਾ ਹੁੰਦਾ ਕਿ ਸਾਡੇ ਕਰਤੂਤ ਕੀ ਨੇ ਸਾਡਾ ਨਾਲ ਬਹੁਤਾ ਖੁਦਾ ਨੂੰ ਪਤਾ ਹੁੰਦਾ ਅਸੀਂ ਐਵੇਂ ਲੋਕਾਂ ਨੂੰ ਨਾ ਬਰਲਾਵੇ ਦਿੰਦੇ ਰਹਿੰਦੇ ਹਾਂ ਗੋਡ ਨੋਜ਼ ਬੈਟਰ ਲੇਕਿਨ ਇੱਕ ਚੀਜ਼ ਬੜੀ ਇਹਦੇ ਵਿੱਚ ਆਨੈਸਟ ਹੈ ਕਿ ਜਿਊਸ਼ ਕੌਮ ਜਾਂ ਜਿਊਸ਼ ਨਬੀ ਜਿਹੜੇ ਹਨ ਉਹ ਹਮੇਸ਼ਾ ਜਦੋਂ ਖੁਦਾ ਦੀ ਆਵਾਜ਼ ਬਣਦੇ ਹਨ ਜਿਹੜੇ ਅਥੈਂਟਿਕ ਨਬੀ ਹੁੰਦੇ ਯਾਦ ਰੱਖੋ ਝੂਠੇ ਤੇ ਫਰੇਬੀ ਤੇ ਸਰਕਾਰੀ ਤੇ ਮਦਾਰੀ ਇਹ ਹਰ ਦੌਰ 'ਚ ਰਹੇ ਨੇ ਠੀਕ ਹੈ ਨਾ ਸੋ ਇਹਦੇ ਲਈ ਪਰੇਸ਼ਾਨ ਹੋਣ ਦੀ ਲੋੜ ਕੋਈ ਨਹੀਂ ਜਦੋਂ ਅਸੀਂ ਵੇਖਦੇ ਨਾ ਕਈ ਵਾਰੀ ਕਿ ਆਹ ਫਲਾਣਾ ਪਾਦਰੀ ਤੇ ਫਲਾਣਾ ਲੀਡਰ ਤੇ ਫਲਾਣਾ ਜੇ ਤੇ ਉਹ ਪਰੇਸ਼ਾਨ ਹੋਣ ਦੀ ਲੋੜ ਕੋਈ ਨਹੀਂ ਹੈ ਇਹ ਕੈਟਾਗਰੀ ਹਮੇਸ਼ਾ ਰਹੀ ਹੈ ਦੋਵੇਂ ਕੈਟਾਗਰੀ ਸੀਡਸ ਐਂਡ ਵੀਡਸ ਅਥੈਂਟਿਕ ਨਾਨ ਅਥੈਂਟਿਕ ਟਰੂ ਐਂਡ ਫਾਲਸ ਇਹ ਹਰ ਦੌਰ ਦੇ ਵਿੱਚ ਇਹ ਦੋਵੇਂ ਟੀਮਾਂ ਨਾਲ ਨਾਲ ਚੱਲਦੀਆਂ ਰਹੀਆਂ ਨੇ ਸੋ ਵੀ ਡੋਂਟ ਨੀਡ ਟੂ ਵਰੀ ਅਬਾਊਟ ਦੈਮ ਇਹਨਾਂ ਦੇ ਬਾਰੇ ਜ਼ਿਆਦਾ ਸੋਚਣ ਪਰੇਸ਼ਾਨ ਹੋਣ ਦੀ ਲੋੜ ਨਹੀਂ ਹੁੰਦੀ ਸੋ ਲੇਕਿਨ ਜਿਹੜਾ ਵੀ ਨਾ ਜਿਹੜਾ ਜਿਹੜੀ ਜਿਹੜੀ ਬਿਊਟੀ ਜਿਹੜੀ ਹੈ ਜਿਹੜੀ ਜਿਹੜੀ ਇੰਟਰਸਟਿੰਗ ਦਿਲਚਸਪ ਨੁਕਤਾ ਵੇ ਉਹ ਹੈ ਵੇ ਜਿਹੜੇ ਪ੍ਰੋਫਿਟ ਹੁੰਦੇ ਹਨ ਨਾ ਜਿਹੜੇ ਉਹ ਐ ਨਹੀਂ ਹਨ ਕਹਿੰਦੇ ਕਿ ਤੁਸੀਂ ਹੁਣ ਕੋਨਸਪਾਇਰਸੀ ਥਿਊਰੀ ਲੱਭੋ ਕਿ ਜੀ ਫਲਾਣਾ ਸਾਡੇ ਖਿਲਾਫ਼ ਕੋਨਸਪਾਇਰਸੀ ਕਰਨ ਡਿਆ ਤੇ ਜੀ ਫਲਾਣਾ ਕਰਨ ਡਿਆ ਤੇ ਫਲਾਣਾ ਐਕਚੁਅਲੀ ਉਹ ਕਹਿੰਦੇ ਹਨ ਬਾਹਰੋਂ ਤੇ ਜੋ ਹੈ ਉਹ ਤੇ ਖੁਦਾ ਦੇ ਏਜੰਟ ਬਣੇ ਹੀ ਬਣੇ ਨੇ ਖੁਦਾ ਉਹਨਾਂ ਨੇ ਇਸਤੇਮਾਲ ਕੀਤਾ ਵੇ ਅਸਲ ਮਸਲਾ ਤੁਹਾਡੇ ਅੰਦਰ ਹੈ ਆਪਣੀ ਮੰਜੀ ਥੱਲੇ ਡਾਂਗ ਫੇਰੋ ਚੋਰ ਤੁਹਾਡੀ ਆਪਣੀ ਬੁੱਕਲ ਵਿੱਚ ਹੈ ਬਾਹਰ ਨਾ ਲੱਭੋ ਆਪਣੇ ਗਰੇਬਾਨ ਵੇਖੋ ਤੁਹਾਡੇ ਕੀ ਕਰਤੂਤ ਨੇ ਉਹਨਾਂ ਨੂੰ ਖੁਦਾ ਇਸ ਲਈ ਲੈ ਕੇ ਆਇਆ ਵੇ ਤਾਂ ਕਿ ਤੁਹਾਨੂੰ ਮੌਕਾ ਮਿਲੇ ਕਿ ਤੁਸੀਂ ਆਪਣੇ ਆਪ ਨੂੰ ਰੀਅਸੈਸ ਕਰ ਸਕੋ ਕਿ ਤੁਸੀਂ ਕਿੱਥੇ ਖਲੋਤੇ ਹੋਏ ਹੋ ਬਾਹਰ ਨਾ ਲੱਭੋ ਕੀ ਹੋ ਰਿਹਾ ਵੇ ਇਸ ਲਈ 8ਵੀਂ ਆਇਤ ਰਿਮਾਇੰਡ ਕਰਾਉਂਦੀ ਹੈ ਹਮਾਰੇ ਬਾਪ ਦਾਦਾ ਕੇ ਗੁਨਾਹੋਂ ਕੋ ਹਮਾਰੇ ਖਿਲਾਫ ਯਾਦ ਨਾ ਕਰ ਤੇਰੀ ਰਹਿਮਤ ਹਮ ਤੱਕ ਪਹੁੰਚੇ ਹਮ ਬਹੁਤ ਪਸਤ ਹੋ ਗਏ ਹਾਂ ਠੀਕ ਹੈ ਜੀ ਖੁਦਾਵੰਦ ਅਸੀਂ ਨੀਵੇਂ ਲੱਗ ਗਏ ਹਾਂ ਵੀ ਆਰ ਹਿਟਿੰਗ ਦਾ ਰੌਕ ਬੋਟਮ ਨਾਓ ਔਰ ਵਾਕਈ ਰੌਕ ਬੋਟਮ ਹੀ ਹਿੱਟ ਹੋਏ ਨੇ
मतलब तुसी ऐसे लोग मान जो एक तुसी गुलाम हो जाओ उतो तुहाडे ना के मुल्क ना के तुहाडी कौम ना के तुहाडा बादशाह ना के तुहाडी लैंड ना के तुहाडी अपनी लैंग्वेज तुहाडी रिलीजियस आइडेंटिटी तो लैके सोशल कल्चरल आइडेंटिटी तक जिहड़ी है वो दुनिया दे विच मिक्स कर दित्ती जाए ठीक है ना हू यू आर नोबडी नोस इसलिए अपनी रूट्स से बार बार गौर करता खुदावन साड़ियां जड़ां पुट कतियां ने और जड़ा जी किसी जुड़िया सन खुदा के घर के नाल खुदा की इबादत के नाल और अपने मुल्क और अपनी कौम के नाल दैट वॉज द इंट्रस्टिंग पॉइंट सो उसके बाद जो है ना एक और जी इंपॉर्टेंट चीज़ है वह है कहता जी कि कौमें क्यों कहें कि इनका खुदा कहाँ है ओह तुम आप देखोगे कि यह भी जी फ्रेज है ना यह भी जबूरों से बड़ी कसरत नाल इस्तेमाल हुई है खास तौर पर पहलियाँ तीन जबूर जो ना उन्होंने कि कौमा क्यों कह जबूर 42 इस्तेमाल हुई है जबूर अपना अपना 42:10 से जबूर 45 इस्तेमाल हुई है योएल नबी ने भी दूसरे बाप 17 आयत मीका नबी ने 7वें बाप 10 आयत उन्होंने सारे ने फ्रेज यूज की है कौमे क्यों कहें थोड़ा खुदा किधर गया क्योंकि एक्चुअल की होंगे सी उस दौर दे विच जिहड़ी कौम दुनिया का सुपर पावर होंगी है ना वह साइंटिफिक या मिलिट्री माइट नहीं समझी जाती वह यह समझी जाती सी कि इन्हों का देवता इन्हों का देवी या इन्हों का खुदा इन्हों का जिहड़ा मालक जिहदी आ प्रस्तुश करते हैं ही वॉन द वॉर इन हैवनली रैम चूंकि उन्हें बाकी कौमां दे देवी देवतियां नूं सजा दे के उत्ते आसमानी तख्त ते कब्जा कर लवे इसलिए उहदे मन वाले लोग थले जमीन ते की हो गए ने दे आर पावरफुल ठीक है सो दैट वाज द कॉन्सेप्ट ठीक है इसलिए देखोगे असां जिहड़ा कल जबूर पढ़िया सी सैमुअल दी किताब दे विच जो फिलिस्तीनियों ने ऐद दा संदूक जित लिया ना जंग दे विचों ते उहनूं ले जा के ते अपने दजून देवता दे मंदर च रख दिता वे ठीक है कि जी साडे दजून देवता ने यहूदियां दे यहोवा खुदा नूं जित के ते ओह हुण साडे दजून देवता दे मंदर दे विच यहोवा खुदा उहदी खिदमत करेगा हुण क्योंकि असीं उहनूं मंदर च लाए आ जित के That was the idea. अगले दिन जनाब दजून देवता पुठा पिया होया है ऐद दे संदूक दे अगे एक दिन उहदी बांह टुट गई उह बोता अपने आप ही डिग पिया मतलब इंट्रस्टिंग दी स्टोरी करी है इहनूं बाद चो कदी एक्सप्लोर करांगे सो कौमा क्यों कहन कि उहनां दा खुदा किथे है ठीक है जी सो असीं वेखने जी कि जिहड़ा जबूर है एक्चुअली दिस इज़ अ रॉ एंड ऑथेंटिक ग्रीव जिहड़ी कि नैशनल ग्रीफ है और जिहड़ा नबी है उहनूं खुदा अगे पोर करदा पिया और कहिंदा खुदावन साडे गुआंढियां दी तानाजनी जिहड़ी है उहदे ते गौर कर सत गुना उहनां नूं वापस कर यानी सैवन दा मतलब है जी कि अबंडेंटली उहनां दे वापस कर साडे वल ना आउण दे लेकिन आखिरी गल एक होर बड़ी इंपॉर्टेंट है मन्नत मंनदा जी तुसीं वेखोगे उहने पहलां वी कहा है ना कि ज़बूरां पढ़िया सी कि अपनी मन्नतें अदा करने में देर ना कर ठीक है ना फिर असां वाज़ पढ़िया सी कि जिहने कहा जी अपनी मन्नतें अदा कर फिर वाज़ विच असां पढ़िया सी इक्लीजियास्टिस दे विच कि जी खुदा दे अग्गे मन्नत जे मन्नी पहलां तां मन्नत मन ही ना जे मन लिया तां फिर पूरा वी कर ठीक है ना सो इत्थे कहिंदा जी मन्नत की मन्नत दे आखरी आयत 13वीं आयत की कह रहे हैं तब हम असी नैशनल वेखो लैंग्वेज हमेशा उन्हें इहदे विच हमारे हम इत्थे उन्हें परसनल लैंग्वेज यूज नहीं की थी ठीक है इत्थे मोस्टली उन्हें कम्यूनल लैमेंट नूं कम्यूनल ग्रीफ नूं और कम्यूनल प्रोटेस्ट नूं खुदा सामने पेश किया वे और आखिर च की कह रहे जी कि तब हम तेरे लोग और जो तेरी चरागाह की भेड़े हैं हमेशा तेरी की करांगे जी शुक्रगुजारी और अगे की है जी सताइश पंजाबी च की है जी अंकल जी पढ़ो जरा 13वीं आयत की है सो असी तेरी प्रजा अते तेरी जू दियां भेटां सदा तेरे तेरा धन्नवाद करांगे पीढ़ीओ पीढ़ी असी तेरी उस्तत दा वर्णन करांगे वाह वाह पीढ़ी तो पीढ़ी तेरी उस्तत दा वर्णन ते तेरे तेरा धन्नवाद करांगे इंटरेस्टिंगली ठीक है ना सो दैट इज द वाओस ओ डब्ल्यू वाला वाओ नहीं है वाओ ओ नहीं है दिस इज वाओस मन्नत मन्नी वी ओ डब्ल्यू आई वाओ आई प्लेज कि खुदावंद मैं हर संडे इन्ने बजे तेरे घर जावांगा खुदावंद मैं हर सवेरे उठ के तेरे खिदमत करा तेरे दुआ करा खुदावंद मैं हर रोज शाम नू तेरे हजूरी च बवांगा खुदावंद मैं तेरी खिदमत जो तो मैंने जो गिफ्ट दिते ने खुदावंद मैं उन्हें पूरे करांगा ठीक है सो दैट्स द आइडिया ऑफ वाउज जिहड़ियां ने अपनियां खुदा दे सामने पेश करदा है सो व्हाट्स द लेसन एक्चुअली थियोलॉजिकल जिहड़ा परस्पेक्टिव है मेरे अज़ीज़ो जिहड़ा सवाल सारां नालों वड्डा वे ओह साडे सामने आवे असी इस ज़बूरां नूं और खास तौर ते इंप्लीकेटरी साम्स जिहड़े ने जिहड़े खुदा दी अदालत नूं अपने दुश्मनां दे उत्ते कहिंदे ने खुदावंद तूं इंज कर दे तूं इंज कर दे तबाह कर दे बर्बाद कर दे How we see them in a Christian perspective. ठीक है जी अपना सिस्टर अंकल जी तुसीं जरा खोलियो मत्ती 5वां बाप 44 आयत सिस्टर संबल तुसीं रोमन 12 बाप ते 14 आयत खोलियो जरा अंकल जी तुसीं मत्ती 5:44 हाँ जी
मैं बाइबल च पढ़ांगा मत्ती दी किताब उहदा 5 बाब ते 44 आयत। पर मैं तुहानू आखदा हां भई अपने वैरियां नाल प्यार करो अते जो तुहानू सताउण उहना लई प्रार्थना करो। ठीक है जी। जी रोमियो 12 बाब 14 आयत, जो तुम्हें सताते हैं उनके वास्ते बरकत चाहो, बरकत चाहो लानत ना करो। Here you go. Okay. So now we are in a Christian circle. Now we are following Jesus Christ. Yesu Masih api bhi yahudi han, Yesu Masih api bhi sara kuch kita hai, lekin now he is entering and he is telling us a new law, new shariat, jehdi ki khudaan Yesu Masih di shariat hai. Matthi de Injil 5va bab jehda pahadi baat jehda ve oh compare karda ve Old Testament 10 commandment de khuda ditte han aur Yesu Masih de pahadi baat. Theek hai? Aur यसु मसीह कह रहे हैं कि जी अग्नों से ये कहा गया था, यानी उन्होंने शरीयत ऐ कहती सी कि दांत के बदले दांत और आंख के बदले आंख और इंज कर दो तो ये कर दो, लेकिन मैं तुमसे ये कहता हूं, ठीक है जो की है जी, अपने सताने वालों के लिए की करो, दुआ करो। ठीक है, अपने जो तो परसीक्यूट कर देने जो वाई रीजन की है, बिकॉज क्रिश्चियनिटी The suffering and persecution is the birthmark of the Christian faith. Khudaamand Yesu Masih di sleeve jehdi hai voluntarily apne aap nu jivein likhya na Yesaya 53 baap kehnda hai ki jis tarah bhed jise zabah karne ko le jate hain, theek hai na, oh chup reha bolya nahi hai, theek hai, that's a Christian call. And it is not an easy task. Assi jehde mulkan ya jehde halaat ch rehne ha jithe independence hai, jithe janab freedom of speech hai, jithe sade kol janab power hai, human rights di gall hundi hai aur sara kuch hunda ve, aur utthe apni aur jithe individualism edda heavy hai ki sade har bande di apni gaddi, har bande da apna phone, har bande da apna car, har bande da apna bank account, yani individualism inna zyada jithe haavi hoye, aur human rights aur janab mere personal rights di jithe gall hundi hoye, bachpan to lae ke bacche de jhoole to lae ke te bach बंदे की कबर तक हर चीज फर्क और आइडेंटिटी जी इंडिविजुअलिस्टिक होए उत्थे तुसी अंदाजा लाओ कि उत्थे तुसी किवें क्रिश्चियन टीचिंग और क्रिश्चियन फेथ नू असी प्रैक्टिस कर सकने हां, दैट्स द बिगेस्ट चैलेंज। ठीक है, पौलुस रसूल भी कहंदा वे कि जी सताने वालों लई लानत ना करो बल्कि की करो उन्हां लई बरकत चाहो। सो मेरे अजीजो ऑल्दो साम्स जिहड़े ने एक चीज देखना सानू जरूर सिखांदे, दे आर ऑनेस्ट, दिस इज अ रॉ ऑथेंटिसिटी, जिहड़ा पैशन है जो इमोशंस ने ह्यूमन जो सिचुएशन चलन डे दे एक्सप्रेस ऑनेस्टली एंड ऑथेंटिकली। सो सानू खुदा कलाम जबूर ए जरूर सिखाते हैं कि असी खुदा सामने अपने इमोशंस वैदर स्पिरिचुअल रिलीजियस कल्चरल सोशल वट एवर इवन रोमांटिक इमोशन भी असी खुदा सामने ऑनेस्टी दे नाल ऑथेंटिसिटी दे नाल खुदा सामने पोर आउट करिए, और फिर असी कोशिश करिए कि असी खुदावन यसु मसीह दी तालीम ते अमल करिए, और अपने सतान वालों वास्ते अपने जो सू दुख देने वाले लोग ने जो सू टेंशन पाते हैं स्ट्रैस देंगे ने उन्होंने वास्ते असं की करिए दुआ करिए। खुदावन सू सारू सारे हालात सफरिंग परसीक्यूशन के खुदावन यसु मसीह वर्गा सबर और यसु मसीह दी तालीम से चलन का फजल दे। आमीन। ਜ਼ਬੂਰ 79 ਦਾ ਮੈਂ ਥੀਮ ਕੱਢਿਆ ਨਿਚੋੜ ਜਿਹੜਾ ਵਾ ਉਹ ਹੈ ਕ੍ਰਾਈ ਆਊਟ ਟੂ ਗਾਡ ਨਾਟ ਅਗੇਂਸਟ ਹਿਮ ਇਨ ਟਾਈਮਸ ਆਫ ਡਿਜ਼ਾਸਟਰ ਆਵਰ ਮੂਡ ਮੇ ਬੀ ਐਂਗਰ ਬਟ ਆਵਰ ਟਰਸਟ ਮਸਟ ਰਿਮੇਨ ਇਨ ਗਾਡ ਸਾਡਾ ਜਿਹੜਾ ਇਮਾਨ ਹੈ ਜਾਂ ਵਿਸ਼ਵਾਸ ਹੈ ਉਹ ਖੁਦਾ ਦੇ ਵਿੱਚ ਹਮੇਸ਼ਾ ਬਣਿਆ ਰਹਿਣਾ ਚਾਹੀਦਾ। ਇਹਦੀ 6ਵੀਂ ਜਿਹੜੀ ਆਇਤ ਆ ਉਹਦੇ ਚ ਗਾਡਸ ਰੈਥ And judgment often fell on entire nation because sins of people within those nations. Asaph plead for judgment on kingdoms, refuse to acknowledge God's authority. Nation of Judah was being judged by God, refusing to do this very thing. These were people who had sworn to God, but were now rejecting him. This made their judgment even worse. That's it. Thank you, Uncle Joshua. Main hun invite kar diya Auntie Simbal nu ki apne sawal, apne commentary sare sare naal share karan. Ji, thank you. Paji sahab, bahut acha reflection si. Main sirf jehda Paji sahab ne gal kiti hai ki
ਸਾਡੇ ਹਿਊਮਨ ਇਮੋਸ਼ਨਸ ਦੀ ਗੱਲ ਤੇ ਮੈਂ ਇਹ ਜਿਹੜਾ ਸਵਾਲ ਅਸੀਂ ਅਕਸਰ ਪੁੱਛਦੇ ਹਾਂ ਜਦੋਂ ਅਸੀਂ ਡਾਰਕਨੈਸ ਤੋਂ ਲੰਘ ਰਹੇ ਹੁੰਦੇ ਹਾਂ, ਸਾਡੇ ਉੱਤੇ ਪਰੇਸ਼ਾਨੀ ਹੁੰਦੀ ਹੈ, ਸਾਨੂੰ ਸਮਝ ਨਹੀਂ ਲੱਗਦੀ ਕਿ ਸਾਡੇ ਨਾਲ ਕੀ ਹੋ ਰਿਹਾ, ਤੇ ਅਸੀਂ ਕਈ ਵਾਰੀ ਪੁੱਛਦੇ ਹਾਂ ਖੁਦਾਵੰਦ ਕਬ ਤੱਕ ਹਮ ਸਫ਼ਰ ਕਰੇਂਗੇ, ਕਦੋਂ ਤੱਕ ਸਾਡੇ ਨਾਲ ਇਹ ਸਭ ਕੁਛ ਇਸ ਤਰ੍ਹਾਂ ਹੁੰਦਾ ਰਹੇਗਾ। ਲੇਕਿਨ ਐਵੇਂ ਕਿ ਮੈਂ ਇਹ ਸਮਝਦੀ ਹਾਂ ਕਿ ਸਾਨੂੰ ਇਹ ਸਵਾਲ ਨਹੀਂ ਪੁੱਛਣਾ ਚਾਹੀਦਾ, ਬਲਕਿ ਸਾਨੂੰ ਖੁਦਾਵੰਦ ਤੇ ਟਰਸਟ ਕਰਨਾ ਚਾਹੀਦਾ ਹੈ, ਔਰ ਉਹਦੀ ਜੋ ਵੀ ਸਾਡੇ ਪਰੇਸ਼ਾਨੀ ਹੈ, ਜਿਸ ਚੀਜ਼ ਤੋਂ ਵੀ ਦੇ ਥਰੂ ਅਸੀਂ ਗੁਜ਼ਰ ਰਹੇ ਹਾਂ, ਸਾਨੂੰ ਇਹੀ ਕਹਿਣਾ ਚਾਹੀਦਾ ਹੈ ਕਿ ਥੈਂਕ ਯੂ ਫਾਦਰ, ਤੇ ਜੋ ਵੀ ਤੇਰੀ ਮਰਜ਼ੀ ਹੈ, ਤੇਰੀ ਮਰਜ਼ੀ ਪੂਰੀ ਹੋਏ। ਇੱਕ ਇਹ ਆਇਤ, ਇੱਕ ਪੰਜਵੀਂ ਆਇਤ ਜਿਹੜੀ ਹੈ, ਤੇ ਉਸ ਤੋਂ ਬਾਅਦ ਫਿਰ ਤੇਰਵੀਂ ਆਇਤ ਜਿਹੜੀ ਹੈ ਕਿ ਤਬ ਹਮ ਜੋ ਤੇਰੇ ਲੋਕ ਔਰ ਤੇਰੀ ਚਰਾਗਾਹ ਕੀ ਭੇੜੇ ਹੈ ਹਮੇਸ਼ਾ ਤੇਰੀ ਸ਼ੁਕਰਗੁਜ਼ਾਰੀ ਕਰੇਂਗੇ, ਹਮ ਪੁਸ਼ਤ ਦਰ ਪੁਸ਼ਤ ਤੇਰੀ ਸਤਾਇਸ਼ ਕਰੇਂਗੇ। ਤੇ ਜਦੋਂ ਅਸੀਂ ਕੰਪਲੇਨਿੰਗ ਕਰਨ ਦੀ ਬਜਾਏ, ਬੁੜਬੁੜਾਉਣ ਦੀ ਬਜਾਏ ਅਸੀਂ ਉਹਦੀ ਸ਼ੁਕਰਗੁਜ਼ਾਰੀ ਕਰਦੇ ਰਹਿੰਦੇ ਹਾਂ, ਤੇ ਖੁਦਾਵੰਦ ਸਾਡੀ ਸ਼ੁਕਰਗੁਜ਼ਾਰੀ ਨੂੰ ਪਸੰਦ ਕਰਦਾ ਹੈ, ਔਰ ਅੱਗੇ ਅਸੀਂ ਫਿਰ ਆਪਣੀ ਸ਼ੁਕਰਗੁਜ਼ਾਰੀ ਜਿਹੜੀ ਹੈ ਆਪਣੇ ਬੱਚਿਆਂ ਨੂੰ, ਬੱਚਿਆਂ ਦੇ ਬੱਚਿਆਂ ਨੂੰ ਦੱਸਦੇ ਹਾਂ ਕਿ ਸਾਨੂੰ ਸਿਰਫ ਸ਼ੁਕਰਗੁਜ਼ਾਰੀ ਕਰਨੀ ਹੈ, ਸਾਨੂੰ ਕਦੀ ਵੀ ਕੰਪਲੇਨਿੰਗ ਨਹੀਂ ਕਰਨੀ ਖੁਦਾਵੰਦ ਕੋਲੋਂ। ਤੇ ਮੈਂ ਇਹ ਸਿੱਖਿਆ ਇਸ ਜ਼ਬੂਰ ਤੋਂ। ਥੈਂਕ ਯੂ ਇਸ ਰਿਫਲੈਕਸ਼ਨ ਲਈ। ਮੈਂ ਧੰਨਵਾਦ ਕਰ ਰਹੀ ਹਾਂ ਜਿਹੜੇ ਸਾਡੇ ਇਸ ਐਪੀਸੋਡ ਵਿੱਚ ਸਾਡੇ ਨਾਲ ਸ਼ਾਮਿਲ ਹੋਇਆ। ਕੱਲ੍ਹ ਅਸੀਂ ਚਰਚ ਪੇਜ 'ਤੇ ਲਾਈਵ ਆਵਾਂਗੇ ਜੋ ਸਾਡੀ ਹਾਊਸ ਮੀਟਿੰਗ ਹੈ ਉਸ ਲਈ, ਐਂਡ ਸੰਡੇ ਨੂੰ ਚਰਚ ਪੇਜ 'ਤੇ ਲਾਈਵ ਆਵਾਂਗੇ ਜੋ ਪਹਿਲਾ ਲੰਚ ਸਰਵਿਸ ਹੋਏਗਾ, ਐਂਡ ਮੰਡੇ ਨੂੰ ਇਸੇ ਤਰ੍ਹਾਂ ਫਿਰ ਅਸੀਂ ਤੁਹਾਡੇ ਨਾਲ ਮਿਲ ਕੇ ਆਸਫ ਤੇ ਜ਼ਬੂਰਾਂ ਦੀ ਸਟੱਡੀ ਕਰਾਂਗੇ। ਥੈਂਕ ਯੂ। ਥੈਂਕ ਯੂ। ਥੈਂਕ ਯੂ।